ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਅਚਾਰ ਵੀਕ ਚੱਲ ਰਿਹਾ ਹੈ, ਅਤੇ ਅੱਜ ਆਪਾਂ ਬਣਾਵਾਂਗੇ ਗਾਜਰਾਂ ਦਾ ਅਚਾਰ। ਇਹ ਗਾਜਰਾਂ ਮੈਂ ਧੋ ਲਈਆਂ ਨੇ ਚੰਗੀ ਤਰ੍ਹਾਂ, ਧੋ ਕੇ ਛਿੱਲ ਕੇ ਹੁਣ ਆਪਾਂ ਇਹਨਾਂ ਨੂੰ ਕੱਟਾਂਗੇ। ਇਹਨਾਂ ਜਿਹੜੇ ਟੰਡਲ ਨੇ ਉਹ ਕੱਢ ਦਾਂਗੇ ਇਸ ਤਰ੍ਹਾਂ। ਇਹਨਾਂ ਦੇ ਆਪਾਂ ਉਹਨਾਂ ਨੂੰ ਕੱਟ ਲਵਾਂਗੇ। ਜਿਹੜੇ ਟੰਡਲ ਨੇ ਆਪਾਂ ਉਹਨਾਂ ਨੂੰ ਕੱਢ ਦੇਵਾਂਗੇ। ਇਸ ਤਰ੍ਹਾਂ ਹੀ ਆਪਾਂ ਸਾਰੀਆਂ ਗਾਜਰਾਂ ਨੇ ਜਿਹੜੀਆਂ ਕੱਟ ਲਵਾਂਗੇ। ਗਾਜਰਾਂ ਆਪਾਂ ਨੇ ਕੱਟ ਲਈਆਂ ਨੇ, ਛੋਟੇ ਛੋਟੇ ਪੀਸ ਕੱਟ ਲਏ ਨੇ ਮੈਂ। ਜਿਹੜੇ ਇਹਦੇ ਵਿੱਚੋਂ ਨਾ ਗੱਠਾਂ ਸੀਗਾ, ਨਰੜੇ ਸੀ, ਉਹ ਮੈਂ ਕੱਢ ਦਿੱਤੇ ਨੇ। ਹੁਣ ਗਾਜਰਾਂ ਦੇ ਅਚਾਰ ਦੇ ਵਿੱਚ ਜਿਹੜਾ ਆਪਣਾ ਸਮਾਨ ਪਊਗਾ, ਇਹ ਜੀਰਾ, ਮਿਰਚ, ਇਹ ਨਮਕ, ਹਲਦੀ, ਕਾਲੀ ਮਿਰਚ, ਧਨੀਆ, ਅਜਵਾਇਣ ਅਤੇ ਸਰ੍ਹੋਂ ਦਾ ਤੇਲ। ਹੁਣ ਜਿਹੜਾ ਧਨੀਆ ਹੈ ਇਹਨੂੰ ਆਪਾਂ ਰੋਸਟ ਕਰਾਂਗੇ, ਹਲਕੀ ਹਲਕੀ ਆਂਚ ਦੇ ਉੱਤੇ ਆਪਾਂ ਇਹਨੂੰ ਰੋਸਟ ਕਰਾਂਗੇ। ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਤਾਂ ਕਿ ਜਿਹੜੀ ਇਹਦੇ ਵਿੱਚ ਨਮੀ ਹੈ ਉਹ ਖਤਮ ਹੋ ਸਕੇ। ਇਹਦੇ ਵਿੱਚ ਹੀ ਆਪਾਂ ਵਾਲਾਂਗੇ ਜੀਰਾ। ਇਹ ਆਪਣਾ ਰੋਸਟ ਹੋ ਚੁੱਕਿਆ, ਹੁਣ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਇਹ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ, ਹੁਣ ਆਪਣਾ ਤੇਲ ਜਦੋਂ ਗਰਮ ਹੋ ਜਾਊਗਾ ਫਿਰ ਆਪਾਂ ਇਹਦੇ ਵਿੱਚ ਗਾਜਰਾਂ ਪਾਵਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ, ਹੁਣ ਇਹਦੇ ਵਿੱਚ ਆਪਾਂ ਗਾਜਰਾਂ ਪਾਵਾਂਗੇ।
ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ। ਇਹ ਧਨੀਆ, ਜੀਰਾ, ਕਾਲੀ ਮਿਰਚ ਅਤੇ ਅਜਵਾਇਣ ਮੈਂ ਪੀਸ ਲਏ ਸੀ ਰੋਸਟ ਕਰਕੇ, ਹੁਣ ਆਪੇ ਪਾ ਦਾਂਗੇ ਇਹਨਾਂ ਦੇ ਵਿੱਚ। ਗੈਸ ਆ ਜਿਹੜਾ ਆਪਾਂ ਬੰਦ ਕਰ ਦਾਂਗੇ। ਇਹ ਵੀ ਅਸੀਂ ਪਾਵਾਂਗੇ ਥੋੜ੍ਹੀ ਹਲਦੀ। ਆਪਣੀ ਲਾਲ ਮਿਰਚ, ਨਮਕ, ਇਹ ਅਚਾਰ ਹੈ ਜਿਹੜਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਠੰਡਾ ਹੋਣ ਤੋਂ ਬਾਅਦ ਆਪਾਂ ਇਹਨੂੰ ਵਰਤਮਾਨ ਦੇ ਵਿੱਚ ਪਾਵਾਂਗੇ। ਏਅਰਟਾਈਟ ਕੰਟੇਨਰ ਦੇ ਵਿੱਚ ਪਾ ਕੇ ਆਪਾਂ ਇਹਨਾਂ ਨੂੰ ਇਸਤੇਮਾਲ ਕਰ ਸਕਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਨਾਲ ਹੀ ਆਪਣੇ ਚੈਨਲ ਡੇ ਟੂ ਡੇ ਐਕਟ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦੱਬਣਾ ਨਾ ਭੁੱਲਿਓ। ਥੈਂਕ ਯੂ।